ਹੈਲੋ एवरीवन माय नेम है जसकਰਨ ਸਿੰਘ ਵੈਲਕਮ ਟੂ ਮਾਈ YouTube ਚੈਨਲ। ਸੋ ਅੱਜ ਮੈਂ ਤੁਹਾਨੂੰ ਆਪਣਾ ਆਰਟ ਨੂੰ ਦਿਖਾਉਣ ਲੱਗਾ। ਇਹ ਦੇਖੋ ਜੀ, ਇਹ ਬੱਚਿਆਂ ਨੇ ਬਣਾਈਆਂ ਹੋਈਆਂ ਸ਼ੀਟਾਂ ਨੇ। ਇਹ ਵਾਲੀ ਪੋਸਟਰ ਕਲਰ 'ਚ ਬਣੀ ਹੋਈ ਆ, ਇਹ ਵੀ ਪੋਸਟਰ ਕਲਰ, ਇਹ ਲਗਭਗ ਪੋਸਟਰ ਕਲਰ 'ਚ ਬਣੀਆਂ ਹੋਈਆਂ। ਇਹ ਜਿਹੜੀ ਸਟਿਲ ਲਾਈਫ ਹੈ ਇਹ ਆਇਲ ਪੇਸਟਰ ਕਲਰ 'ਚ ਬਣੀ ਹੈ, ਠੀਕ ਹੈ ਜੀ। ਉੱਪਰ ਜਸਪੀਰ ਮੈਮ ਨੇ ਬਣਾਈ ਪੇਂਟਿੰਗ ਡੌਗਸ ਦੀ, ਆਇਲ ਪੇਂਟਿੰਗ, ਇਹਨੂੰ ਆਇਲ ਪੇਂਟਿੰਗ ਕਹਿੰਦੇ ਨੇ। ਇਹ ਗੁਰੂ ਨਾਨਕ ਦੇਵ ਜੀ ਦੀ ਆਇਲ ਪੇਸਟਰ 'ਚ ਬਣੀ ਹੋਈ ਹੈ, ਇਹ ਵੀ ਆਇਲ ਪੇਸਟਰ ਪੀਕॉक। ਇਹ ਕ੍ਰਿਸ਼ਨ ਜੀ ਦੀ ਪੋਸਟਰ ਕਲਰ ਵਿੱਚ ਐਡ ਕੀਤੇ ਨੇ, ਆਇਲ ਪੇਸਟਰ ਕਲਰ ਵੀ ਕੀਤੇ ਹੋਏ ਨੇ। ਗੁਰੂ ਗੋਬਿੰਦ ਸਿੰਘ ਜੀ ਦੀ ਇਹ ਵਾਲੀ ਮੈਂ ਬਣਾਈ ਸੀ ਜੀ, ਪੋਸਟਰ ਕਲਰ 'ਚ ਫਲਾਵਰ ਵਾਲੀ। ਸ਼ੀਸ਼ਾ ਲੱਗਾ ਹੈ ਵਿੱਚ, ਮੈਂ ਬਾਅਦ 'ਚ ਦਿਖਾਵਾਂਗਾ ਤੁਹਾਨੂੰ ਕਿਤੇ। ਇਹ ਪੋਸਟਰ ਕਲਰ ਦੀਆਂ ਬਣੀਆਂ ਹੋਈਆਂ ਸਾਰੀਆਂ, ਠੀਕ ਹੈ ਜੀ। ਇਹ ਮੇਰਾ ਟੇਬਲ, ਇਹ ਮੈਂ ਕੋਟੇਸ਼ਨ ਬਣਾ ਰਿਹਾ ਸੀਗਾ ਨਾਲ ਦੀ ਨਾਲ। ਮੈਂ ਚਲੋ ਆਰਟ ਨੂੰ ਦਿਖਾਉਂਦਾ ਤੁਹਾਨੂੰ। ਇਹ ਮੇਰੀ ਚੇਅਰ, ਇਹ ਇੰਦਰਪ੍ਰੀਤ ਮੈਮ ਦੀ ਚੇਅਰ ਆ, ਮੇਰਾ ਟੇਬਲ ਔਰ ਜਸਪ੍ਰੀਤ ਮੈਮ ਦਾ ਟੇਬਲ। ਐਂਡ ਇਹ ਮੈਂ ਬਣਾਈ ਸੀਗੀ ਜੀ ਵਾਲ ਪੇਂਟਿੰਗ, 3D ਵਾਲ ਪੇਂਟਿੰਗ। ਚੈੱਕ ਕਰੋ ਜੀ, ਇਹ ਬਣਾਈ ਸੀਗੀ 3D ਟਾਈਗਰ ਵਾਲੀ। ਮੈਂ ਦਿਖਾਉਂਦਾ ਤੁਹਾਨੂੰ ਥੋੜਾ ਸਾਈਡ ਕਰਕੇ। ठीक है जी, ਇਹ 3D ਬਣਾਈ ਸੀਗੀ ਟਾਈਗਰ ਦੀ। ਇਹ ਵਾਲੀ ਬਣਾਈ ਮੈਂ ਸਟਿਲ ਲਾਈਫ ਪੋਸਟਰ ਕਲਰ ਨਾਲ। ਇਹ ਵੀ ਪੋਸਟਰ ਕਲਰ ਬਣਾਈ ਸਟਿਲ ਲਾਈਫ, ਠੀਕ ਹੈ ਜੀ। ਸੋ ਏਸੀ ਵੀ ਲੱਗੇ ਨੇ ਸਾਡੇ ਆਰਟ ਰੂਮ 'ਚ। ਐਂਡ ਇਹ ਬਾਬਾ ਜੀ ਦੀ ਬਣੀ ਹੋਈ ਆ ਆਇਲ ਕਲਰ 'ਚ, ਵੀ ਬਣੀਆਂ ਹੋਈਆਂ ਨੇ, ਆ ਵੀ ਆਇਲ ਕਲਰ 'ਚ ਬਣੀਆਂ ਨੇ। ਇਹ ਪੌਟਸ, ਇਹਨਾਂ ਦੇ ਉੱਪਰ ਐਨਾਮਲ ਪੇਂਟ ਕੀਤਾ ਹੈ। ਲੜਕੀ ਸੀਗੀ ਹੱਥ, ਔਰ ਉਹਨੇ ਬਣਾਇਆ ਸੀ ਇਹ ਫਿੰਗਰ ਦੇ ਨਾਲ, ਇਸ ਤਰ੍ਹਾਂ ਲਾ ਲਾ ਕੇ ਹੱਥ ਕਲਰ ਲਗਾ ਕੇ ਨਾ 2 ਘੰਟੇ ਦੇ ਵਿੱਚ ਤਿਆਰ ਕੀਤੀ ਹੈ ਜੀ ਉਹਨੇ। ਮਦਰ ਐਂਡ ਚਾਈਲਡ ਦਿਖਾਇਆ ਗਿਆ ਇਹਦੇ ਵਿੱਚ। ਇਹ ਵੀ ਆਇਲ ਪੇਂਟ ਦੀਆਂ ਬਣੀਆਂ ਹੋਈਆਂ, ਆਇਲ ਕਲਰ ਦੇ ਵਿੱਚ ਬਾਬਾ ਜੀ ਦੀਆਂ। ਸੋ ਇਹ ਹੈ ਜੀ ਸਾਡਾ ਆਰਟ ਰੂਮ। ਦੱਸਿਓ ਕਿਸ ਤਰ੍ਹਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। Okay, bye guys. Thank you.